हाँ जी स्टूडेंट्स वेलकम कर दें थोड़ा तू स्टडी क्लास यूट्यूब चैनल दे विच। इस वीडियो दे विच स्टूडेंट्स अपना कैम्ब्रिज इंग्लिश ग्रामर इन यूज फोर्थ एडिशन रायमंड मर्फी की जिहड़ी बुक है इस दे विचों यूनिट नंबर 75 कर रहे हैं। सो पहले वाली वीडियोज़ दे विच आपां पहले वाले यूनिट्स कर चुके हैं। अगर तुसी वो वीडियोज़ नहीं वॉच की हुई तो उन्होंने वॉच करो। हर वीडियो दे विच पहले तुहानू रूल समझाए जाते हैं ताकि तुसी रूल्स नूं जिहड़े कि अच्छे ढंग दे नाल समझ के तुसी यूनिट नूं कर पाओ ते एग्जाम दे विच तुहानू ईजी होवे। तो नाल दी नाल तुहानू हर यूनिट दे विच इह दस्सिया जांदा कि इस यूनिट के किहड़े एक्सरसाइज़ हैं जिहड़े कि इंपोर्टेंट ने, किहड़े सब तो मोस्ट इंपोर्टेंट ने। सो वीडियो नूं एंड तक देखना ते वध तों वध शेयर करना, चैनल जरूर सबसक्राइब करो। हाँ जी इस दे विच है स्टूडेंट्स अपना अपने वैन वो द थ्री मतलब कि ये द फिल करना अपने अपने ये देखना कि इन्हें द लगेगा कि किड़े नाल द नहीं लगता। हुण तक अपने जिहड़े कि द कर चुके आपां एक तो स्पैशल जिहड़ियां चीज़ां होंदियां ने स्पैसीफिक मीनिंग होंदा जिन्हां दा उन्हां नाल द लगता है ना। तो एक जिवें स्टेशन रेडियो स्टेशन पुलिस स्टेशन रेलवे स्टेशन उन्हां नाल द लगता। तो एक जो ओनली वन इन चीज़ है कोई भी है ना ओनली वन इन द वर्ल्ड तो उत्थे द लगता जिवें द सन द मून उन्हां नाल द लगता। तो इस तो अलावा जो आप कोई गल रिपीट कर रहे होंने फस्ट टाइम नाउन ला के दैन उस तो बाद नाउन दे नाल एन लगावे फिर उस तो बाद जो उस गल नूं आप रिपीट करना तो अपने द लगा देना होंने। तो इस तो अलावा द आप जिहड़े कि लगाने जिवें एंड ऑफ वर्ड है तो द लगाने सेंटेंस के सेम वर्ड सेम SAM सेम लिखा हुआ तो अपने द लगा देना। सो यही चीज़ अपने देखने ने जो आप जनरली गल करते हैं फिर अपने द नहीं लगाना। वैन वो यू आर टॉकिंग अबाउट थिंग्स और पीपल इन जनरल कहना जो आप जनरल आम तौर पर गल करते हैं लोगों बारे ज किसी चीज़ों बारे थिंग्स बारे वी डोंट यूज़ द तो असी द यूज़ नहीं करना। जे मैं आई एम अफ्रेड ऑफ डॉग्स तो कहना भी मैं मैनू जिहड़े कि कुत्तियां तो मैनू कहना अफ्रेड आ तो डॉग्स ओनली डॉग्स जनरल है कोई ये ठीक है क्योंकि नॉट अ स्पैसीफिक ग्रुप ऑफ डॉग्स कोई स्पैसीफिक ग्रुप नहीं है डॉग का भी जिन्हों तो उन्होंने अफ्रेड होंगे जिन्हों तो डर ठीक है तो जनरली गल कर रहे हो। जिवें डॉक्टर्स आ यूजली पेड मोर दैन टीचर्स डॉक्टर्स है कहना जा यूजली ज़्यादातर पेड होंगे ने टीचर्स के नालों। डू यू नो एनी बॉडी हू कलैक्ट द स्टैंप्स कहना तुम जानते भी किस ने जिहड़े कि स्टैंप्स कलैक्ट कीतियां ने ना। जिमें अगले ये सारे एग्जाम्पल्स जरूर रीड करने होंगे क्योंकि कई बार एग्जाम के एग्जाम्पलों चो भी आ जाता। क्राइम इज़ अ प्रॉब्लम इन मोस्ट बिग सिटीज़ कहना बिग सिटी के क्राइम है जिहड़े कि प्रॉब्लम है। हुण इत्थे कोई स्पैशल क्राइम नहीं मैनशन किया हो भी इस तरीके का क्राइम है जो कोई वो बारे स्पैशल चीज़ को डिस्क्राइब करके लगेगा फिर वो स्पैशल चीज़ बनती है ना। अगे है जिमें डू यू लाइक क्लासीकल म्यूजिकल चाइनीज़ फूड फास्ट कार्स भी तू इन जी चीज़ है तेन पसंद है। वैसे गल की है ना क्लासीकल म्यूजिक की अगे कोई काइंड ज कुछ और नहीं मैनशन किया हो। माई फेवरेट स्पोर्ट इज़ फुटबॉल स्कीकिंग एथलीट्स ठीक है एथलैटिक्स इतने भी कुछ भी स्पैशल मैनशन नहीं किया हो दैन अपने विदाउट द इन्हों सारे चीज़ों याद रखना क्योंकि यही तो हमें यूनिट के आने ने भी उत्तर क्राइम लिखे आ सकते तुम देखना कि द लगाना कि नहीं लगाना लाइफ आ सकता कि लाइफ के अगर द लगाना कि नहीं लगाना है ना। चाइनीज़ फूड आ सकता उसके अगर द लगाना कि नहीं लगाना जिमें गेम्स के स्पोर्ट फुटबॉल स्कीकिंग एथलैटिक्स आ जाए तो द लगाना कि नहीं लगाना। हाँ जो टीम की गल आ फिर द लगाना है ना। माई फेवरेट सबजैक्ट एट स्कूल के जो तुहाडा कोई फेवरेट सबजैक्ट है जिवें हिस्ट्री फिजिक्स इंग्लिश पंजाबी हिंदी कुछ भी तो उन्हां नाल द नहीं लगाना। वही से मोस्ट पीपल मोस्ट बुक्स मोस्ट कार्स इन्हां नाल भी द नहीं लगाना ठीक है। हाँ सुपरलेटिव जो डिग्री होंगी है जो आप द जरूर लगाने होंगे जिवें बेस्ट या सुपरलेटिव डिग्री है द बट जो मोस्ट आ जाए मोस्ट पीपल मोस्ट क्योंकि मोर मोस्ट मोस्ट भी सुपरलेटिव डिग्री चाहता बट उन्हां नाल जो मोस्ट पीपल आ मोस्ट बुक्स है मोस्ट कार्स है फिर अपने मोस्ट के नाल द नहीं लगाना द मोस्ट नहीं कहना। अगे है वैन बी पार्ट पहला पर सारे रूल ही देख रहे हैं वैन वी यूज़ द वैन वी मीन स्पैसीफिक थिंग्स और पीपल कहना जो अपना स्पैशल थिंग्स और स्पैशल लोगों के नाल आप गल कर रहे हैं जो उन्होंने बारे कुछ मतलब अपना तो अपने द लगाना जिमें इन जनरल के विदाउट द इधरों अपने हैगे ने स्पैसीफिक पीपल और थिंग्स फस्ट जिमें चिल्ड्रन लर्न फ्रॉम प्लेइंग कहना चिल्ड्रन लर्न फ्रॉम प्लेइंग कहना बच्चे जेडे कि सीखते हैं खेडन तो आम गल करिए। फिर अगे बोल रहे इधर स्पैसीफिक दे विच कहना वो टुक द चिल्ड्रन टू द यू कहना असी बच्चों यू दे विच लैके गए। हुण इत्थे वो बच्चे स्पैशल हो गए
ਸਪੈਸੀਫਿਕ ਗਰੁੱਪ ਹੋ ਗਿਆ ਬੱਚਿਆਂ ਦਾ ਜਿਨ੍ਹਾਂ ਨੂੰ ਉਹ ਯੂ ਦੇ ਵਿੱਚ ਲੈ ਕੇ ਗਏ, ਚਿੜੀਆਘਰ ਦੇ ਵਿੱਚ ਲੈ ਕੇ ਗਏ, ਉਹ ਗਰੁੱਪ ਸਪੈਸ਼ਲ ਬਣ ਗਿਆ। ਪਰਹੈਪਸ ਦਾ ਸਪੀਕਰਸ ਚਿਲਡਰਨ, ਕਹਿੰਦਾ ਹੋ ਸਕਦਾ ਸ਼ਾਇਦ ਕਹਿੰਦਾ ਉਹ ਸਪੀਕਰਸ ਦੇ ਬੱਚੇ ਹੋਣ, ਠੀਕ ਹੈ, ਮਤਲਬ ਕਿ ਉਹ ਸਪੈਸ਼ਲ ਹੋ ਗਏ ਬੱਚੇ। ਅੱਗੇ ਹੈ ਜਿਵੇਂ ਆਏ ਕੁਡੰਟ ਲਿਵ ਵਿਦਾਊਟ ਮਿਊਜ਼ਿਕ, ਕਹਿੰਦਾ ਮੈਂ ਮਿਊਜ਼ਿਕ ਤੋਂ ਬਿਨਾਂ ਨਹੀਂ ਰਹਿ ਸਕਦਾ। ਕਿਹੜੇ ਮਿਊਜ਼ਿਕ ਤੋਂ ਬਿਨਾਂ? ਉਹ ਨਹੀਂ ਉਹਨੇ ਕੁਛ ਵੀ ਮੈਨਸ਼ਨ ਕੀਤਾ ਹੋਇਆ। ਅੱਗੇ ਹੈ ਦਾ ਫਿਲਮ ਵਾਜ਼ ਨੋਟ ਸਪੈਸੀਫਿਕ ਦੇ ਵਿੱਚ ਦੇਖਦੇ ਹਾਂ, ਦਾ ਫਿਲਮ ਵਾਜ਼ ਨੋਟ ਵੈਰੀ ਗੁੱਡ, ਕਹਿੰਦਾ ਫਿਲਮ ਜ਼ਿਆਦਾ ਚੰਗੀ ਨਹੀਂ ਸੀ, ਬਟ ਆਈ ਲਾਈਕਡ ਦਾ ਮਿਊਜ਼ਿਕ। ਫਿਲਮ ਦੇ ਵਿੱਚੋਂ, ਫਿਲਮ ਚੰਗੀ ਨਹੀਂ ਸੀ, ਫਿਲਮ ਦੇ ਵਿੱਚੋਂ ਉਹਨੂੰ ਕੀ ਚੀਜ਼ ਪਸੰਦ ਆਈ? ਕਿ ਸੁਪਰਲੇਟਿਵ ਡਿਗਰੀ ਦੀ ਤਰ੍ਹਾਂ, ਮਤਲਬ ਕਿ ਸਭ ਤੋਂ ਬੈਸਟ ਉਹਨੂੰ ਕੀ ਲੱਗਿਆ? ਮਿਊਜ਼ਿਕ ਲੱਗਿਆ, ਤਾਂ ਉਹਦੇ ਲਈ ਦ ਲੱਗ ਗਿਆ, ਸਪੈਸ਼ਲ ਹੋ ਗਿਆ। ਆਲ ਕਾਰਸ ਹੈਵ ਵੀਲਸ, ਕਹਿੰਦਾ ਸਾਰੀਆਂ ਕਾਰਾਂ ਦੇ ਵੀਲਸ ਹੁੰਦੇ ਨੇ, ਆਮ ਗੱਲ ਹੋ ਗਈ। ਇੱਧਰ ਬੋਲ ਰਿਹਾ ਆਲ ਦਾ ਕਾਰਸ ਇਨ ਦਿਸ ਪਾਰਕ, ਕਹਿੰਦਾ ਸਾਰੀਆਂ ਕਾਰਾਂ ਜਿਹੜੀ ਇਸ ਪਾਰਕ ਦੇ ਵਿੱਚ ਨੇ ਬਿਲੋਂਗ ਟੂ ਪੀਪਲ ਹੂ ਵਰਕ ਹੇਅਰ, ਕਹਿੰਦਾ ਇਹ ਸਾਰੀਆਂ ਉਸ ਲੋਕਾਂ ਦੇ ਨਾਲ ਸੰਬੰਧਿਤ ਨੇ ਜਿਹੜੇ ਇੱਥੇ ਕੰਮ ਕਰਦੇ ਨੇ, ਤਾਂ ਉਹ ਜਿਹੜੇ ਕੰਮ ਕਰਦੇ ਨੇ ਉਹ ਸਪੈਸ਼ਲ ਲੋਕ ਹੋ ਗਏ, ਜਿਹੜੇ ਉਸ ਏਰੀਏ ਦੇ ਵਿੱਚ ਕੰਮ ਕਰਦੇ ਨੇ। ਆਮ ਲੋਕ ਨੇ ਜਿਹੜੇ ਉਸ ਏਰੀਏ ਦੇ ਵਿੱਚ ਕੰਮ ਕਰ ਰਹੇ ਨੇ ਉਹ ਸਪੈਸ਼ਲ ਹੋ ਗਏ, ਤਾਂ ਉਹਨਾਂ ਦੇ ਕਾਰਾਂ ਵੀ ਸਪੈਸ਼ਲ ਹੋ ਗਈਆਂ, ਦ ਲੱਗ ਹੈ। ਸ਼ੂਗਰ ਇਜ਼ ਨੋਟ ਵੈਰੀ ਗੁੱਡ ਫੋਰ ਯੂ, ਕਹਿੰਦਾ ਸ਼ੂਗਰ ਤੁਹਾਡੇ ਲਈ ਚੰਗੀ ਨਹੀਂ ਹੈ, ਇਹ ਆਮ ਗੱਲ ਆ। ਜਦੋਂ ਬੋਲਾਂਗੇ ਕੈਨ ਯੂ ਪਾਸ ਦਾ ਸ਼ੂਗਰ ਪਲੀਜ਼, ਕਹਿੰਦਾ ਕਿ ਤੁਸੀਂ ਸ਼ੂਗਰ ਪਾਸ ਕਰ ਸਕਦੇ ਹੋ? ਇੱਥੇ ਸਪੈਸ਼ਲ ਕਿਵੇਂ ਆ? ਕਿਉਂਕਿ ਦਾ ਸ਼ੂਗਰ ਸ਼ੂਗਰ ਔਨ ਦਾ ਟੇਬਲ, ਟੇਬਲ 'ਤੇ ਸ਼ੂਗਰ ਪਈ ਆ, ਟੇਬਲ 'ਤੇ ਸ਼ੂਗਰ ਪਈ ਆ, ਤਾਂ ਸਪੈਸੀਫਿਕ ਹੋ ਗਿਆ ਕਿ ਟੇਬਲ 'ਤੇ ਜਿਹੜੀ ਚੀਜ਼ ਪਈ ਆ ਉਹਦੇ ਵਿੱਚੋਂ ਉਹ ਚੀਜ਼ ਉਠਾ ਰਹੇ ਆ, ਹੈ ਨਾ, ਤਾਂ ਉਹ ਸਪੈਸ਼ਲ ਹੋ ਗਈ। ਉਹ ਇੰਗਲਿਸ਼ ਪੀਪਲ ਡਰਿੰਕ ਅ ਲੋਟ ਆਫ ਟੀ, ਕਹਿੰਦਾ ਇੰਗਲਿਸ਼ ਜਿਹੜੇ ਲੋਕ ਨੇ ਉਹ ਲੋਟ ਆਫ ਟੀ ਪੀਂਦੇ ਨੇ, ਡਰਿੰਕ ਕਰਦੇ ਨੇ, ਇਹ ਆਮ ਗੱਲ ਹੋ ਗਈ। ਇੰਗਲਿਸ਼ ਪੀਪਲ ਇਨ ਜਨਰਲ ਗੱਲ ਹੈ। ਜਦੋਂ ਬੋਲਾਂਗੇ ਆਪਾਂ ਦਾ ਇੰਗਲਿਸ਼ ਪੀਪਲ, ਆਈ ਨੋ, ਕਹਿੰਦਾ ਇੰਗਲਿਸ਼ ਲੋਕਾਂ ਨੂੰ ਮੈਂ ਜਾਣਦਾ, ਆਈ ਨੋ ਡਰਿੰਕ ਅ ਲੋਟ ਆਫ ਟੀ, ਕਹਿੰਦਾ ਮੈਂ ਜਾਣਦਾ ਉਹ ਟੀ ਜਾ ਰਹੇ, ਮਤਲਬ ਕਿ ਸਪੈਸ਼ਲ ਕਿਸੇ ਲੋਕਾਂ ਨੂੰ ਉਹ ਜਾਣਦਾ, ਜਿਹੜੇ ਇੰਗਲਿਸ਼ ਨੇ ਲੋਕ ਨੇ, ਹੈ ਨਾ, ਉਹਨਾਂ ਨੂੰ ਉਹ ਜਾਣਦਾ, ਤਾਂ ਉਹ ਟੀ ਜ਼ਿਆਦਾ ਪੀਂਦੇ ਨੇ, ਤਾਂ ਉਹ ਸਪੈਸ਼ਲ ਹੋ ਗਿਆ ਜਿਨ੍ਹਾਂ ਨੂੰ ਉਹ ਜਾਣਦਾ। ਇਹੀ ਇਹਦੇ ਵਿੱਚ ਆ। ਆਈ ਲਾਈਕ ਵਰਕਿੰਗ ਵਿਦ ਪੀਪਲ, ਕਹਿੰਦਾ ਮੈਂ ਲੋਕਾਂ ਨਾਲ ਕੰਮ ਕਰਨਾ ਪਸੰਦ ਕਰਦਾ, ਬਟ ਕਿਹੜੇ ਲੋਕਾਂ ਨਾਲ? ਉਹ ਨਹੀਂ ਉਹਨੇ ਕੁਛ ਵੀ ਲਿਖਿਆ। ਆਈ ਲਾਈਕ ਵਰਕਿੰਗ ਵਿਦ ਪੀਪਲ, ਕਹਿੰਦਾ ਮੈਂ ਪਸੰਦ ਕਰਦਾ ਵਿਦ ਪੀਪਲ ਦੇ ਨਾਲ, ਉਹ ਕੋਈ ਸਪੈਸ਼ਲ ਨਹੀਂ ਇਹਨੇ ਮੈਨਸ਼ਨ ਕੀਤਾ ਹੋਇਆ। ਬਟ ਇੱਧਰ ਸਪੈਸ਼ਲ, ਆਈ ਲਾਈਕ ਦਾ ਪੀਪਲ, ਆਈ ਵਰਕ ਵਿਦ, ਕਹਿੰਦਾ ਮੈਂ ਉਹਨਾਂ ਲੋਕਾਂ ਨੂੰ ਪਸੰਦ ਕਰਦਾ ਜਿਨ੍ਹਾਂ ਨਾਲ ਮੈਂ ਕੰਮ ਕਰਦਾ, ਠੀਕ ਹੈ। ਤਾਂ ਇੱਥੇ ਸਪੈਸ਼ਲ ਉਹ ਗਰੁੱਪ ਹੋ ਗਿਆ ਜਿਨ੍ਹਾਂ ਨਾਲ ਉਹ ਕੰਮ ਕਰ ਰਿਹਾ ਉਹਨਾਂ ਨੂੰ ਪਸੰਦ ਕਰਦਾ। ਇੱਥੇ ਕਹਿ ਰਹੇ ਸੀ ਆਈ ਲਾਈਕ ਵਰਕਿੰਗ ਵਿਦ ਪੀਪਲ, ਕਹਿੰਦਾ ਲੋਕਾਂ ਦੇ ਨਾਲ ਕੰਮ ਕਰਨਾ ਮੈਨੂੰ ਪਸੰਦ ਆ। ਹੁਣ ਲੋਕਾਂ ਦੇ ਨਾਲ ਕੰਮ ਕਰਨਾ ਉਹਨੂੰ ਪਸੰਦ ਆ, ਲੋਕ ਨਹੀਂ, ਉਹਨੂੰ ਲੋਕ ਪਸੰਦ ਹੈਗੇ ਨੇ ਕਿ ਨਹੀਂ ਉਹ ਇੱਥੇ ਮੈਨਸ਼ਨ ਨਹੀਂ ਕੀਤਾ ਹੋਇਆ, ਹੈ ਨਾ। ਬਟ ਇੱਥੇ ਉਹ ਚੀਜ਼ ਮੈਨਸ਼ਨ ਕਰ ਰਿਹਾ, ਆਈ ਲਾਈਕ ਦਾ ਪੀਪਲ, ਕਹਿੰਦਾ ਉਹਨਾਂ ਲੋਕਾਂ ਨੂੰ ਮੈਂ ਪਸੰਦ ਕਰਦਾ, ਆਈ ਵਰਕ ਵਿਦ ਵੀ ਜਿਨ੍ਹਾਂ ਨਾਲ ਮੈਂ ਕੰਮ ਕਰਦਾ। ਤਾਂ ਇੱਥੇ ਉਹ ਗਰੁੱਪ ਸਪੈਸ਼ਲ ਹੋ ਗਿਆ, ਉਹ ਲੋਕ ਸਪੈਸ਼ਲ ਹੋ ਗਏ ਜਿਨ੍ਹਾਂ ਨਾਲ ਉਹ ਕੰਮ ਕਰ ਰਿਹਾ, ਉਹਨਾਂ ਨੂੰ ਲਾਈਕ ਕਰ ਰਿਹਾ। ਬਟ ਇੱਥੇ ਉਹ ਆਮ ਗੱਲ ਕਰ ਰਿਹਾ ਸੀ, ਕਹਿੰਦਾ ਇੱਥੇ ਉਹ ਵਰਕ ਨੂੰ ਪਸੰਦ ਕਰ ਰਿਹਾ ਸੀ, ਕਹਿੰਦਾ ਆਈ ਲਾਈਕ ਵਰਕਿੰਗ ਵਿਦ ਪੀਪਲ, ਕਹਿੰਦਾ ਮੈਂ ਕੰਮ ਕਰਨਾ ਪਸੰਦ ਕਰਦਾ ਲੋਕਾਂ ਦੇ ਨਾਲ, ਠੀਕ ਹੈ। ਇਹ ਚੀਜ਼ ਇਹਨਾਂ 'ਚ ਫਰਕ ਹੁੰਦੇ ਆ। ਜਿਵੇਂ ਡੂ ਯੂ ਲਾਈਕ ਕੌਫੀ, ਕੀ ਕਹਿੰਦਾ ਤੁਸੀਂ, ਕਹਿੰਦਾ ਕੌਫੀ ਪਸੰਦ ਕਰਦੇ ਹੋ। ਅਗਲਾ ਦੇ ਰਿਹਾ ਅਗਲੀ ਐਗਜ਼ਾਮਪਲ, ਡੂ ਯੂ ਲਾਈਕ ਸਟਰੋਂਗ ਬਲੈਕ ਕੌਫੀ, ਕੀ ਕਹਿੰਦਾ ਤੁਸੀਂ ਸਟਰੋਂਗ ਜਿਹੜੀ ਬਲੈਕ ਕੌਫੀ ਆ ਉਹਨੂੰ ਪਸੰਦ ਕਰਦੇ ਹੋ? ਇਹ ਵੀ ਜਰਨਲ, ਨੋਟ ਆਲ ਕੌਫੀ, ਸਾਰੀਆਂ ਕੌਫੀਆਂ ਨਹੀਂ, ਬਟ ਸਟਰੋਂਗ ਬਲੈਕ ਕੌਫੀ ਇਜ਼ ਅ ਜਰਨਲ ਆਈਡੀਆ, ਇਹ ਵੀ ਕਹਿੰਦਾ ਇੱਕ ਜਰਨਲ ਆਈਡੀਆ, ਠੀਕ ਹੈ। ਜਰਨਲ ਆਈਡੀਆ ਦੇ ਵਿੱਚ ਪੁੱਛ ਰਿਹਾ ਉਹ ਵੀ ਕਿ ਤੁਹਾਨੂੰ ਕਿਹੜੀ ਚੀਜ਼ ਪਸੰਦ ਆ। ਅੱਗੇ ਇੱਧਰ ਪੁੱਛ ਰਿਹਾ ਉਹ, ਆਈ ਡਿਡਨਟ ਲਾਈਕ ਦਾ ਕੌਫੀ, ਕਹਿੰਦਾ ਮੈਂ ਕੌਫੀ ਪਸੰਦ ਨਹੀਂ ਹੈਗੀ ਮੈਨੂੰ, ਮੈਂ ਲਾਈਕ ਨਹੀਂ ਕਰਦਾ। ਵੀ ਹੈਡ ਆਫਟਰ ਡਿਨਰ, ਕਹਿੰਦਾ ਆਫ ਡਿਨਰ ਤੋਂ ਬਾਅਦ, ਹੁਣ ਇੱਥੇ ਸਪੈਸ਼ਲ ਹੋ ਗਈ ਉਹ ਕੌਫੀ, ਕਹਿੰਦਾ ਮੈਂ ਡਿਨਰ ਤੋਂ ਬਾਅਦ ਪੀਣੀ ਪਸੰਦ ਨਹੀਂ ਕਰਦਾ, ਠੀਕ ਹੈ। ਉਹ ਸਪੈਸ਼ਲ ਉਹਨੇ ਰੀਜ਼ਨ ਦੱਸਤਾ ਵੀ ਮੈਂ ਪੀਣੀ ਪਸੰਦ ਕਰਦਾ, ਡਿਫਾਈਨ ਕਰਤਾ ਉਹ ਸੈਂਟੈਂਸ ਨੂੰ, ਤਾਂ ਉੱਥੇ ਕੀ ਲੱਗ ਜੂਗਾ? ਦ। ਤਾਂ ਇੱਥੇ ਸਪੈਸੀਫਿਕ ਕੌਫੀ ਹੋਊਗੀ, ਉਹ ਕਹਿੰਦਾ ਮੈਂ ਜਿਹੜੇ ਡਿਨਰ ਤੋਂ ਬਾਅਦ ਪਸੰਦ ਨਹੀਂ ਕਰਦਾ। ਹੁਣ ਆਪਾਂ ਯੂਨਿਟ ਕਰਦੇ ਹਾਂ, ਫਿਰ ਤੁਹਾਨੂੰ ਹੋਰ ਜ਼ਿਆਦਾ ਸਮਝ ਲੱਗਣੀ। 75 ਦਾ 75 ਜਿਹੜੀ ਯੂਨਿਟ ਹੈ ਇਸ ਦੇ ਐਕਸਰਸਾਈਜ਼ਾਂ ਦੇ ਵਿੱਚੋਂ ਫਸਟ, ਕੋਈ ਖਾਸ ਇੰਪੋਰਟੈਂਟ ਨਹੀਂ, ਆਪਾਂ ਇਹਨੂੰ ਛੱਡਾਂਗੇ, ਆਪਾਂ ਕਰਾਂਗੇ ਸੈਕਿੰਡ। ਸੈਕਿੰਡ ਔਰ ਥਰਡ, ਥਰਡ ਮੋਸਟ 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 ਇੰਪੋਰਟੈਂਟ ਆ, ਮੋਸਟ ਇੰਪੋਰਟੈਂਟ ਹੈ ਥਰਡ, ਤਾਂ ਆਪਾਂ ਪਹਿਲਾਂ ਥਰਡ ਹੀ ਕਰਦੇ ਹਾਂ, ਠੀਕ ਹੈ। ਆਈ ਐਮ ਅਫਰੇਡ ਔਫ, ਤਾਂ ਆਪਾਂ ਨੇ ਕੀਤਾ ਸੀ ਕਿ ਆਈ ਐਮ ਅਫਰੇਡ ਔਫ ਵਾਲਾ ਜਿਹੜਾ ਬਿਨਾਂ ਦ ਤੋਂ ਸੀ, ਆਈ ਐਮ ਅਫਰੇਡ ਔਫ ਸਿੱਧਾ ਡੋਗ ਸੀ, ਤਾਂ ਉਹੀ ਆਪਣਾ ਇੱਥੇ, ਤਾਂ ਹੀ ਤੁਹਾਨੂੰ ਉਹ ਇਗਜ਼ਾਮਪਲਸ ਰੀਡ ਕਰਵਾਈਆਂ, ਕਿਉਂਕਿ ਸਾਰਾ ਕੁਛ ਇਗਜ਼ਾਮਪਲਸ ਦੇ ਵਿੱਚੋਂ ਹੀ ਆ, ਠੀਕ ਹੈ। ਤਾਂ ਆਈ ਐਮ ਅਫਰੇਡ ਔਫ ਡੋਗਸ ਵਿਦਆਊਟ ਦ ਐਪਲ, ਜਾਂ ਦ ਐਪਲ ਆਰ ਗੁੱਡ ਫੋਰ ਯੂ, ਕਹਿੰਦਾ ਐਪਲ ਤੁਹਾਡੇ ਲਈ ਚੰਗੇ ਨੇ। ਹੁਣ ਕਿਹੜੇ ਐਪਲ ਚੰਗੇ ਨੇ ਉਹ ਨਹੀਂ ਇਹਨੇ ਕੁਛ ਵੀ ਮੈਨਸ਼ਨ ਕੀਤਾ, ਵੈਸੇ ਆਮ ਗੱਲ ਕਰਤੀ, ਤਾਂ ਇਹਦੇ ਨਾਲ ਆਊਗਾ ਐਪਲ, ਐਪਲਸ, ਐਪਲਸ, ਠੀਕ ਹੈ। ਦ ਐਪਲਸ ਨਹੀਂ ਆਊਗਾ, ਓਨਲੀ ਐਪਲਸ ਆਊਗਾ, ਕਿਉਂਕਿ ਇਹਨੇ ਸਪੈਸ਼ਲ ਮੈਨਸ਼ਨ ਨਹੀਂ ਕੀਤਾ ਹੋਇਆ ਵੀ ਕਦੋਂ ਐਪਲਸ ਖਾਣਾ ਉਹਦੇ ਲਈ ਚੰਗਾ ਹੋਊਗਾ, ਹੈ ਨਾ, ਈਵਨਿੰਗ ਦੇ ਵਿੱਚ ਜਾਂ ਮੋਰਨਿੰਗ ਦੇ ਵਿੱਚ ਜਾਂ ਲੰਚ ਟਾਈਮ, ਉਹ ਕੁਛ ਨਹੀਂ ਮੈਨਸ਼ਨ ਕੀਤਾ ਹੋਇਆ। ਜਾਂ ਇਹਨਾਂ ਦੀ ਕਾਇੰਡਸ ਨੇ ਅੱਗੇ ਮੈਨਸ਼ਨ ਕੀਤੀ, ਉਹਨਾਂ ਸਪੈਸ਼ਲ ਆਮ ਜਰਨਲੀ ਗੱਲ ਕਰਤੀ, ਕੋਈ ਸਪੈਸ਼ਲ ਗੱਲ ਨਹੀਂ ਕੀਤੀ, ਤਾਂ ਇਹਦੇ ਨਾਲ ਲੱਗਿਆ ਵਿਦਆਊਟ ਦ, ਠੀਕ ਹੈ। ਅੱਗੇ ਹੈ
लुक एट द एप्पल्स जां द एप्पल्स ऑन द ट्री, कहिंदा उस ट्री ते जिहड़े एप्पल्स ने उन्हां नूं देखो, दे आर वेरी बिग, कहिंदा उह बहुत वड्डे ने, हुण स्पैशल हो गए वो एप्पल। वह कह रहा कहिंदा उह एप्पल्स नूं देखो उह वड्डे ने, तां स्पैशल एप्पल हो गए वड्डे ने, है ना, तां स्पैशल हो गए। जदों कि चीज़ स्पैशल होगी तो उहदे नाल आपां द लगाउणा, तां इत्थे आपां लगावांगे द एप्पल, द एप्पल, इत्थे एप्पल सी एप्पल्स, इत्थे द एप्पल्स। लुक एट द एप्पल्स ऑन द ट्री, कहिंदा जिहड़े ट्री ते एप्पल्स ने उन्हां नूं देखो, दे आर वेरी बिग, कहिंदा उह बहुत वड्डे ने। अगे है फोर्थ, वूमेन जां द वूमेन लिव लोंगर दैन मैन जां द मैन, कहिंदा वूमेनस आ जिहड़ियां कि ज़्यादा लोंगर जीउंदियां ने आदमियों के नालों। हुण इत्थे द मैन आउणा जां द वूमेन आउणा, यही आपां ने चैक करना। हुण इह जिहड़ी कि आम गल बोली जा रही, कोई स्पैशल नहीं है भी किस रीज़न करके, कोई रीज़न नहीं डिफाइन करा हुआ। वैसे आम जनरल गल करते, जो आम गल कर रहा है तो कोई नीड नहीं हैगी कि आप द लगाइए, तो ये भी वूमेन इत्थे मैन, ठीक है, मैन वूमेन, मैन वूमेन विदाउट द। अगे है फिफ्थ, आई डोंट ड्रिंक, कहना मैं पीना पसंद नहीं करता, टी ज द टी आई डोंट लाइक इट। हुण यह इत्थे आम गल है, आम बोले कहना मैं टी पीना पसंद नहीं करता, क्यों नहीं करता जां किहड़े टाइम तो बाद पसंद नहीं करता, वह इत्थे कोई मैनशन नहीं है। जो कोई चीज़ मैनशन नहीं की हुई उन्हें भी क्यों नहीं पसंद करता, जां किस चीज़ तो, जिवें उन्हें कहा सी आफ्टर डिनर, तो उत्तर स्पैशल उन्हें रीज़न दसता कि मैं डिनर तो बाद पीन पसंद नहीं करता, है ना, कॉफ़ी, तो उत्थे तो द कॉफ़ी स्पैशल हो गई सी, बट इत्थे इन्हें आम गल कही है, तो ये नाल विदाउट द वाला तो कोई जरूरत नहीं है कि आप द यूज़ करिए, तो टी ओनली फिफ्थ के ओनली टी। अगे है सिक्स्थ, वो ही हैड अ वेरी गुड मील, कहना साडा जिहड़े कि मील सी बहुत वधिया सी, वैजीटेबल्स जां द वैजीटेबल्स वर स्पैशली गुड, कहना वो बहुत ज़्यादा गुड सी, तां उहदे विचों स्पैशली स्पैशली दस रहा, तां स्पैशली दे विच आजूगा द वैजीटेबल्स, द वैजीटेबल्स, ठीक है, तो क्लीयर कट पता ही लग रहा है लिखा हुआ है। अगे है नंबर सैवंथ, लाइफ सैवंथ दे विच, लाइफ जां द लाइफ इज़ अ स्ट्रेंजर समटाइम्स, कहना कदे कदे लाइफ आ जिहड़ी कि स्ट्रेंजर हो जाती है, सम वेरी स्ट्रेंज थिंग्स हैपन, कहना जो कुछ स्ट्रेंज थिंग्स है जिहड़े कि वापरदियां ने। हुण इस दे विच भी जिहड़ी कि आम गल आ, कोई स्पैशल गल नहीं होई जा रही, है ना, स्पैशल नहीं अगर मैनशन किया हो, आम लाइफ की गल कर रहा है, तो आप लाइफ आजूगा, आम जो कहावत की तरह गल कर रहा है, आम कोई जनरली गल कर रहा है, तो उत्थे कोई जरूरत नहीं हैगी कि आप दौल गई, तो लाइफ आ गया ओनली, क्योंकि ये सारा अपने एग्जाम्पल्स के किया है, तुसी देख सकते हो, ये सारे उही ने, ठीक है। अगे है नंबर एट, आई इंजॉय होलीडेज़ जां द होलीडेज़ बाय द सी, कहना मैं होलीडेज़ जिहड़े कि मैनू पसंद ने जिहड़े मैं सी ते गुजारियां, ठीक है, ये भी आम गल कर रहे हैं, ठीक है, आम आम वैसे उन्हें बोलता द, हाँ सी दे कोल द जरूर लगना सी, ठीक है, वो ठीक है, इत्थे इन्हें आम गल कर लिया, अगे नहीं इन्हें डिस्क्राइब किया इहदे बारे कुछ, तो ओनली होलीडे, ओनली होलीडेज़ आऊगा, द नहीं आना, ओनली होलीडेज़, होलीडेज़ नंबर एट दे होलीडेज़। अगे है नंबर नाइन, हाउ मच मनी डज द गवर्नमेंट स्पेंड ऑन एजुकेशन जां द एजुकेशन, कहिंदा गवर्नमेंट किन्ने पैसे जिहड़े कि स्पेंड करदी है एजुकेशन ते, तां इत्थे स्पैशल नहीं अगे दस्सिया होया कि एजुकेशन दे विच बुक्स ते ज़्यादा स्पेंड हो रहा जां जिहड़ा फर्नीचर ते ज़्यादा स्पेंड हो रहा, कोई एक्सप्लेनेशन नहीं है, दैन ओनली आपां एजुकेशन लिखावांगे, एजुकेशन विदाउट द, ठीक है, एजुकेशन। अगे है नंबर टेन दे विच है, हू आर पीपल जां द पीपल इन दिस पिक्चर, कहिंदा इस पिक्चर दे विच एक कौन ने, किहड़े लोक ने, तो हुण पिक्चर दे विच लोकां दी गल पुछी जा रही है, एक वो स्पैशल ग्रुप हो गया, है ना, जिवें उह कम करन वालिआं दे ग्रुपां दे विच कह रहे सी, वो स्पैशल सी, तां जिहड़े पिक्चर दे जिन्हां दी पिक क्लिक कीती हुई आ, जिन्हां दी पिक्चर खिंची हुई आ, तां उहनां दे विचों पुछ रहे कि इह कौन ने, तो स्पैशल हो गए, जदों स्पैशल ग्रुप वाला होगा तो अपने द लगाना। हुण इत्थे आपां लगावांगे द पीपल, क्योंकि पिक्चर दे विच जिहड़ी उहनां दी पिक लई हुई है, है ना, पिक्चर है उहदे विचों पुछा जा रहा, तो द पीपल। अगे है नंबर इलेवन, नंबर इलेवन दे विच है, वट मेक्स पीपल जां द पीपल वॉयलेंट, कहिंदा लोकां ने हिंसक जिहड़े कि वट मेक्स की चीज़ बना रही उन्होंने हिंसक, वट कॉजेज एग्रेशंस
ਕਹਿੰਦਾ ਜਾਂ ਦ ਐਗਰੇਸ਼ਨਸ ਕਹਿੰਦਾ ਉਹਨਾਂ ਦੇ ਗੁੱਸੇ ਦਾ ਜਾਂ ਹਮਲਾਵਰਾਂ ਦਾ ਕੀ ਕਾਰਨ ਹੈ, ਤਾਂ ਇਹਦੇ ਵਿੱਚ ਕੋਈ ਸਪੈਸ਼ਲ ਨਹੀਂ ਮੈਨਸ਼ਨ ਕੀਤਾ ਹੋਇਆ, ਤਾਂ ਆਮ ਜਨਰਲ ਗੱਲ ਕਰ ਰਹੇ ਆ, ਤਾਂ ਇਹਦੇ ਵਿੱਚ ਓਨਲੀ ਪੀਪਲ ਪੀਪਲ ਅਤੇ ਇਹਦੇ ਵਿੱਚ ਐਗਰੇਸ਼ਨਸ ਵਿਦਆਊਟ ਦ ਯੂਜ਼ ਕਰਨਾ, ਠੀਕ ਹੈ। ਅੱਗੇ ਹੈ ਨੰਬਰ 12, ਆਲ ਬੁੱਕਸ ਆਲ ਦਾ ਬੁੱਕਸ ਔਨ ਦਾ ਟੋਪ ਸੈਲਫ ਬਿਲੋਂਗ ਟੂ ਮੀ, ਕਹਿੰਦੇ ਜਿਹੜੇ ਸੈਲਫ ਦੇ ਟੋਪ 'ਤੇ ਬੁੱਕਸ ਪੰਜਾਂ ਨੇ ਉਹ ਮੈਨੂੰ ਬਿਲੋਂਗ ਕਰਦੇ ਨੇ, ਮੇਰੇ ਨਾਲ ਸੰਬੰਧਿਤ ਨੇ, ਤਾਂ ਉਹ ਬੁੱਕਸ ਸਪੈਸ਼ਲ ਹੋ ਗਈ। ਉਹਨੇ ਦੱਸਿਆ ਕਿ ਕਿੱਥੇ ਪੰਜਾਂ ਨੇ ਉਹ, ਜਿਵੇਂ ਟੇਬਲ 'ਤੇ ਜਿਹੜਾ ਉਹ ਸ਼ੂਗਰ ਪਈ ਸੀ ਉਹਨੂੰ ਕਿਹਾ ਸੀ ਕਿ ਪਾਸ ਕਰਨ ਨੂੰ, ਤਾਂ ਉੱਥੇ ਸ਼ੂਗਰ ਉਹ ਸਪੈਸ਼ਲ ਸੀ। ਐਵੇਂ ਜਿਹੜੀਆਂ ਬੁੱਕਸ ਨੇ ਉਹ ਸੈਲਫ 'ਤੇ ਪੰਜਾਂ ਨੇ ਉਹਨੂੰ ਬਿਲੋਂਗ ਕਰਦੀਆਂ ਨੇ, ਤਾਂ ਉਹ ਸਪੈਸ਼ਲ ਹੋ ਗਈਆਂ, ਅਤੇ ਇਹਦੇ ਵਿੱਚ ਆਊਗਾ ਦ ਬੁੱਕਸ ਨੰਬਰ 12 'ਤੇ, ਦ ਬੁੱਕਸ ਆਲ ਦਾ ਬੁੱਕਸ ਆਲ ਦਾ ਬੁੱਕਸ 12 'ਚ ਆਲ ਦਾ ਬੁੱਕਸ। ਅੱਗੇ ਹੈ ਨੰਬਰ 13, ਡੋਂਟ ਸਟੇ ਇਨ ਦਾ ਹੋਟਲ ਡੈਟ ਹੋਟਲ, ਕਹਿੰਦਾ ਉਸ ਹੋਟਲ ਦੇ ਵਿੱਚ ਨਾ ਠਹਿਰੋ, ਇਟ ਇਜ਼ ਵੈਰੀ ਨੋਇਸੀ, ਕਹਿੰਦਾ ਬਹੁਤ ਜ਼ਿਆਦਾ ਨੋਇਸੀ ਆ ਰੌਲੇ ਵਾਲਾ, ਐਂਡ ਰੂਮਸ ਜਾਂ ਦ ਰੂਮਸ ਆਰ ਵੈਰੀ ਸਮਾਲ, ਕਹਿੰਦਾ ਉਹਦੇ ਰੂਮ ਵੀ ਜਿਹੜੇ ਕਿ ਛੋਟੇ ਨੇ, ਤਾਂ ਉਹ ਸਪੈਸ਼ਲ ਰੂਮ ਹੋ ਗਏ ਕਿਉਂਕਿ ਉਹ ਆਮ ਨਾਲੋਂ ਛੋਟੇ ਨੇ, ਤਾਂ ਜਦੋਂ ਆਮ ਨਾਲੋਂ ਕੋਈ ਚੀਜ਼ ਡਿਫਰੈਂਟ ਹੋਊਗੀ ਤਾਂ ਉਹ ਸਪੈਸੀਫਿਕ ਹੋਊਗੀ, ਤਾਂ ਇਹਦੇ ਵਿੱਚ ਆਜੂਗਾ ਦ ਰੂਮਸ 13 'ਤੇ ਦ ਰੂਮਸ ਆਰ ਵੈਰੀ ਸਮਾਲ, ਕਹਿੰਦਾ ਰੂਮਸ ਬਹੁਤ ਛੋਟੇ ਨੇ। ਅੱਗੇ ਹੈ ਨੰਬਰ 14, ਅ ਪੈਸੀਫਿਸਟ ਇਜ਼ ਸਮਬਡੀ ਹੂ ਇਜ਼ ਅੰਗੇਸਟ, ਕਹਿੰਦਾ ਪੈਸੀਫਿਸਟ ਸ਼ਾਂਤਵਾਦੀ ਵਾਲਾ ਉਹ ਹੈ ਜਿਹੜਾ ਵਾਰ ਦੇ ਅੰਗੇਸਟ ਹੁੰਦਾ, ਵਾਰ ਜਾਂ ਦ ਵਾਰ, ਹੁਣ ਕਿਹੜੀ ਵਾਰ ਉਹ ਨਹੀਂ ਉੱਥੇ ਮੈਨਸ਼ਨ ਕੀਤੀ ਹੋਈ ਹੈ, ਓਨਲੀ ਵਾਰ ਬੋਲਤਾ, ਸਿਰਫ ਯੁੱਧ ਕਿਹਾ ਉਹਨੇ, ਕਿਹੜਾ ਯੁੱਧ ਉਹ ਨਹੀਂ ਮੈਨਸ਼ਨ ਕੀਤਾ ਹੋਇਆ, ਹੈ ਨਾ, ਤਾਂ ਆਪਾਂ ਲਿਖਾਂਗੇ ਵਾਰ ਇਕੱਲਾ, ਠੀਕ ਹੈ। ਹਾਂ ਜੇ ਅਗਰ ਵਰਲਡ ਵਾਰ ਫਸਟ ਸੈਕਿੰਡ ਕੁਛ ਵੀ ਮੈਨਸ਼ਨ ਕਰਦਾ ਫਿਰ ਆਪਾਂ ਦ ਲਗਾਉਂਦੇ, ਓਨਲੀ ਵਾਰ 14 'ਤੇ। ਅੱਗੇ ਹੈ ਨੰਬਰ 15 ਦੇ ਵਿੱਚ ਹੈ ਦ ਫਸਟ ਵਰਲਡ ਵਾਰ ਜਾਂ ਦ ਫਸਟ ਵਰਲਡ ਵਾਰ, ਲਿਸਟ ਫਰੋਮ 1914 ਅੰਟਿਲ 1918, ਕਹਿੰਦਾ 1914 ਤੋਂ ਲੈ ਕੇ 1918 ਤੱਕ ਆ ਜਿਹੜੀ ਕਿ ਚੱਲੀ ਆ ਫਸਟ ਵਰਲਡ ਵਾਰ, ਤਾਂ ਉਹ ਸਪੈਸ਼ਲ ਆ, ਤਾਂ ਠੀਕ ਹੈ ਦ ਫਸਟ ਵਰਲਡ ਵਾਰ। ਹਿਸਟਰੀ ਦੇ ਵਿੱਚੋਂ ਕੋਈ ਡੇਟ ਆ ਜਿਹੜੀ ਕਿ ਉਹ ਸਪੈਸ਼ਲ ਹੁੰਦੀਆਂ ਨੇ, ਹੈ ਨਾ ਡੇਟਸ, ਤਾਂ ਇਹ ਸਪੈਸੀਫਿਕ ਹੋ ਗਿਆ ਦ ਫਸਟ ਵਰਲਡ ਵਾਰ। ਅੱਗੇ ਹੈ ਨੰਬਰ 16, ਆਈ ਡੋਂਟ ਲਾਈਕ ਫਿਲਮ ਜਾਂ ਦ ਫਿਲਮ ਡੈਟ ਡੋਂਟ ਹੈਵ ਹੈਪੀ ਐਂਡਿੰਗਸ, ਕਹਿੰਦਾ ਮੈਂ ਉਹ ਫਿਲਮ ਪਸੰਦ ਨਹੀਂ ਕਰਦਾ ਜਿਨ੍ਹਾਂ ਦਾ ਐਂਡਿੰਗ ਹੈਪੀ ਨਹੀਂ ਹੁੰਦਾ। ਹੁਣ ਇੱਥੇ ਵੀ ਕੋਈ ਫਿਲਮਸ ਬਾਰੇ ਅੱਗੇ ਡਿਸਕ੍ਰਾਈਬ ਨਹੀਂ ਕੀਤਾ ਹੋਇਆ ਕਿ ਵੀ ਕਿਉਂ ਨਹੀਂ ਇਹਨੂੰ ਪਸੰਦ ਹੈਗੀਆਂ, ਕਹਿੰਦਾ ਉਹਨਾਂ ਦਾ ਹੈਪੀ ਐਂਡਿੰਗ ਨਹੀਂ ਹੁੰਦਾ ਤਾਂ ਨਹੀਂ ਉਹਨੂੰ ਪਸੰਦ, ਬਟ ਕਿਉਂਕਿ ਅੱਗੇ ਕੁਛ ਇਹਦੇ ਬਾਰੇ ਕੁਛ ਸਪੈਸ਼ਲ ਨਹੀਂ ਹੈ, ਹੈ ਨਾ, ਉਹ ਵੈਸੇ ਜਰਨਲੀ ਗੱਲ ਕਰ ਰਿਹਾ, ਅਤੇ ਜੋ ਜਰਨਲੀ ਗੱਲ ਕਰ ਲਿਆ ਤਾਂ ਆਪਾਂ ਵਿਦਆਊਟ ਦ। ਆਈ ਡੋਂਟ ਲਾਈਕ ਫਿਲਮਸ ਦੈਟ ਡੋਂਟ ਹੈਵ ਹੈਪੀ ਐਂਡਿੰਗਸ, ਕਹਿੰਦਾ ਮੈਂ ਉਹ ਫਿਲਮਾਂ ਨੂੰ ਪਸੰਦ ਨਹੀਂ ਕਰਦਾ ਜਿਨ੍ਹਾਂ ਦਾ ਐਂਡਿੰਗ ਹੈਪੀ ਨਹੀਂ ਹੁੰਦਾ, ਠੀਕ ਹੈ, ਐਂਡਿੰਗਸ ਹੈਪੀ ਨਹੀਂ ਹੁੰਦਾ। ਹੁਣ ਇੱਥੇ ਫਿਲਮ ਦੀ ਗੱਲ ਕਰ ਰਿਹਾ, ਕੋਈ ਇੱਕ ਖਾਸ ਫਿਲਮ ਨਹੀਂ ਹੈ ਵੀ ਜਿਹਦਾ ਉਹਨੇ ਉਹ ਐਂਡਿੰਗ, ਉਹਨੂੰ ਤਾਂ ਆਮ ਗੱਲ ਹੋ ਗਈ ਜਦੋਂ ਕਿਸੇ ਆਮ ਬਾਰੇ ਗੱਲ ਕਰ ਰਹੇ ਹਾਂ, ਹੁਣ ਆਮ ਫਿਲਮਾਂ ਬਾਰੇ ਦੇ ਰਿਹਾ ਉਹ ਆਪਣੀ ਜੋ ਵੀ ਉਹਦੀ ਸੋਚ ਆ, ਠੀਕ ਹੈ। ਅੱਗੇ ਹੈ ਨੰਬਰ 17, ਸਮਵਨ ਗੇਵ ਮੀ ਏ ਬੁੱਕ, ਕਹਿੰਦਾ ਕਿਸੇ ਨੇ ਮੈਨੂੰ ਬੁੱਕ ਦਿੱਤੀ ਸੀ ਅਬਾਊਟ ਹਿਸਟਰੀ, ਹਾਂ ਜਦੋਂ ਕੋਈ ਸਬਜੈਕਟ ਹੈ, ਹਿਸਟਰੀ, ਫਿਜਿਕਸ, ਪੰਜਾਬੀ, ਕੁਛ ਵੀ ਇੰਗਲਿਸ਼, ਆਪਾਂ ਨੇ ਦੇਖੇ ਸੀ ਕਿ ਜਦੋਂ ਸਪੈਸ਼ਲ ਫੇਵਰੇਟ ਲਾ ਕੇ ਸਬਜੈਕਟ ਕਹਿ ਰਿਹਾ ਸੀ, ਸਬਜੈਕਟ ਮੈਨਸ਼ਨ ਕੀਤੇ ਹੋਏ ਨੇ ਤਾਂ ਵਿਦਆਊਟ ਦ ਆਊਗਾ, ਤਾਂ 17 ਦੇ ਇੱਥੇ ਤਾਂ ਆਊਗਾ ਹਿਸਟਰੀ ਆਫ ਮਾਡਰਨ ਆਰਟ ਜਾਂ ਦ ਮਾਡਰਨ ਆਰਟ। ਹੁਣ ਹਿਸਟਰੀ ਦੇ ਵਿੱਚੋਂ ਅੱਗੇ ਉਹਦਾ ਜਿਹੜਾ ਪਾਰਟ ਆ ਉਹ ਇੰਪੋਰਟੈਂਟ ਹੋ ਗਿਆ, ਉਹਦੇ ਵਿੱਚ ਆਊਗਾ ਦ ਮਾਡਰਨ ਆਰਟ, ਠੀਕ ਹੈ। ਪਹਿਲਾਂ ਹਿਸਟਰੀ ਸਬਜੈਕਟ ਆ ਉਹ ਤਾਂ ਵਿਦਆਊਟ ਦ, ਬਟ ਜਦੋਂ ਉਹਦੇ ਵਿੱਚੋਂ ਵੀ ਉਹਦਾ ਪਾਰਟ ਕਿਹਾ ਮਾਡਰਨ ਹਿਸਟਰੀ ਆ ਜਾਂ ਮਡੀਵਲ ਹਿਸਟਰੀ ਆ, ਤਾਂ ਉਹਦੇ ਜਿਹੜੇ ਕਿ ਸਪੈਸ਼ਲ ਪਾਰਟ ਹੋ ਗਿਆ, ਤਾਂ ਉੱਥੇ ਆਊਗਾ ਦ ਮਾਡਰਨ ਆਰਟ, ਦ ਆਜੂ ਉਹਦੇ ਵਿੱਚ 17 'ਚ। ਅੱਗੇ 18, ਰੋਬ ਐਂਡ ਲੂਇਸ ਗੋਟ ਮੈਰਿਡ, ਕਹਿੰਦਾ ਰੋਬ ਅਤੇ ਲੂਇਸ ਦਾ ਜਿਹੜੇ ਕਿ ਵਿਆਹ ਹੋ ਗਿਆ, ਮੈਰਿਜ ਹੋ ਗਈ, ਬਟ ਮੈਰਿਜ ਜਾਂ ਦ ਮੈਰਿਜ ਡਿਡਨਟ ਲਾਸਟ ਵੈਰੀ ਲੋਂਗ, ਬਟ ਕਹਿੰਦਾ ਮੈਰਿਜ ਜ਼ਿਆਦਾ ਚਿਰ ਨਹੀਂ ਚੱਲੀ। ਹੁਣ ਇੱਥੇ ਸਪੈਸ਼ਲ ਹੋ ਗਈ ਕਿ ਉਹਨਾਂ ਦੀ ਮੈਰਿਜ ਜ਼ਿਆਦਾ ਚਿਰ ਨਹੀਂ ਚੱਲੀ, ਹੈ ਨਾ, ਟੁੱਟ ਗਈ, ਮਤਲਬ ਕਿ ਤਾਂ ਉਹ ਸਪੈਸ਼ਲ ਮੈਨਸ਼ਨ ਕਰਤਾ ਉਹਨੇ ਵੀ ਉਹਨਾਂ ਦੀ ਜਿਹੜੀ ਮੈਰਿਜ ਉਹ ਜ਼ਿਆਦਾ ਚਿਰ ਨਹੀਂ ਚੱਲੀ, ਤਾਂ ਇੱਥੇ ਮੈਰਿਜ ਜਿਹੜੀ ਕਿ ਉਹ ਵੀ ਸਪੈਸ਼ਲ, ਤਾਂ ਆਪਾਂ ਜਦੋਂ ਸਪੈਸੀਫਿਕ ਮੀਨਿੰਗ ਲਾ ਕੇ ਕੋਈ ਗੱਲ ਕਰ ਰਿਹਾ ਤਾਂ ਹੋਜੂਗਾ ਦ ਮੈਰਿਜ, ਠੀਕ ਹੈ। ਅੱਗੇ ਹੈ ਨੰਬਰ 19, ਮੋਸਟ ਪੀਪਲ ਜਾਂ ਦ ਮੋਸਟ ਪੀਪਲ ਬਲੀਵ ਦੈਟ ਮੈਰਿਜ ਜਾਂ ਦ ਮੈਰਿਜ ਐਂਡ ਫੈਮਿਲੀ ਜਾਂ ਦ ਫੈਮਿਲੀ ਲਾਈਫ ਆਰ ਦਾ ਬੇਸਿਸ ਆਫ ਸੁਸਾਇਟੀ ਜਾਂ ਦ ਸੁਸਾਇਟੀ, ਕਹਿੰਦਾ ਜ਼ਿਆਦਾਤਰ ਲੋਕ ਆ ਜਿਹੜੇ ਕਿ ਇਹ ਬਿਲੀਵ ਕਰਦੇ ਨੇ ਕਿ ਜਿਹੜੀ ਮੈਰਿਜ ਅਤੇ ਫੈਮਿਲੀ ਲਾਈਫ ਹੈ ਉਹ
ਕਿਹਦਾ ਸੁਸਾਇਟੀ ਦਾ ਆਧਾਰ ਨਹੀਂ ਤਾਂ ਆਪਾਂ ਨੇ ਦੇਖਿਆ ਸੀ ਕਿ ਮੋਸਟ ਦੇ ਨਾਲ ਤਾਂ ਆਪਾਂ ਨੇ ਕੁਛ ਨਹੀਂ ਲਾਉਣਾ ਹੈ ਨਾ, ਜਿੱਥੇ ਮੋਸਟ ਪੀਪਲ ਆ ਜਾਂ ਮੋਸਟ ਕੁਛ ਵੀ ਆ, ਮੋਸਟ ਦੇ ਨਾਲ ਤਾਂ ਵਿਦਾਊਟ ਦ ਆਊਗਾ, ਤਾਂ ਇਹ ਤਾਂ ਆਪਾਂ ਨੂੰ ਸਿੱਧੇ ਕਲੀਅਰ ਕੱਟ ਪਤਾ ਕਿ ਕਿਉਂਕਿ ਆਪਾਂ ਨੇ ਰੂਲਸ ਦੇ ਵਿੱਚ ਕੀਤਾ ਸੀ ਕਿ ਮੋਸਟ ਦੇ ਨਾਲ ਕੁਛ ਨਹੀਂ ਲਾਉਣਾ, ਤਾਂ ਮੋਸਟ ਸਿੰਗਲ ਆ ਗਿਆ, ਠੀਕ ਹੈ। ਅੱਗੇ ਮੈਰਿਜ ਵੀ ਸਿੰਪਲ ਗੱਲ, ਕਿਉਂਕਿ ਇਹ ਕਹਾਵਤ ਆ, ਜਦੋਂ ਕੋਈ ਕਹਾਵਤ ਦੱਸ ਰਿਹਾ, ਕੋਈ ਕਹਾਵਤ ਕਹਿ ਰਿਹਾ ਜਾਂ ਕੋਈ ਜਨਰਲੀ ਜਿਹੜੀ ਆਪਾਂ ਆਮ ਗੱਲਾਂ ਬੋਲਦੇ ਹਾਂ, ਕੋਈ ਟਰੁੱਥ ਬੋਲ ਰਹੇ ਹਾਂ, ਹੈ ਨਾ ਵੀ ਇਹ ਚੀਜ਼ ਇਹ ਐਵੇਂ ਐਵੇਂ, ਉਹਦੇ 'ਚ ਤਾਂ ਕੁਛ ਵੀ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਉੱਥੇ ਦ ਨਹੀਂ ਲਗਾਉਣਾ, ਠੀਕ ਹੈ। ਇਹ ਚੀਜ਼ ਅਕੋਰਡਿੰਗ ਟੂ ਆਪਾਂ ਨੇ ਜਿਹੜਾ ਇਹ ਐਕਸਰਸਾਈਜ਼ ਦੇ ਵਿੱਚ ਜਿੰਨਾ ਆਪਾਂ ਨੇ ਇਹੀ ਚੀਜ਼ ਆਪਾਂ ਨੇ ਗੇਨ ਕੀਤੀ ਕਿ ਜਿਹੜੀ ਕੋਈ ਸਪੈਸ਼ਲ ਉਹ ਹੈ ਚੀਜ਼ ਉਹਦੇ ਨਾਲ ਆਪਾਂ ਨੇ ਦ ਲਗਾਉਣਾ। ਅਗਰ ਕੋਈ ਜਨਰਲੀ ਟਰੁੱਥ ਵਗੈਰਾ ਕੁਛ ਦੱਸ ਰਿਹਾ ਵੀ ਇਹ ਇੱਕ ਸੱਚਾਈ ਹੈ ਕਿ ਹਾਂ ਪਤਾ ਹੀ ਹੈ ਕਿ ਜ਼ਿਆਦਾਤਰ ਲੋਕ ਇਹ ਬਿਲੀਵ ਕਰਦੇ ਨੇ ਵੀ ਮੈਰਿਜ ਲਾਈਫ ਅਤੇ ਫੈਮਿਲੀ ਹੈ ਜਿਹੜੀ ਕਿ ਸੁਸਾਇਟੀ ਦਾ ਬੇਸ ਨੇ, ਹੈ ਨਾ, ਇਹ ਆਮ ਗੱਲ ਬੋਲਦੇ ਆਪਾਂ, ਤਾਂ ਉਹਨਾਂ ਨਾਲ ਦ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਦ ਮੈਰਿਜ ਨਹੀਂ ਲਗਾਉਣਾ, ਓਨਲੀ ਮੈਰਿਜ, ਮੈਰਿਜ ਫੈਮਿਲੀ ਲਾਈਫ ਸੁਸਾਇਟੀ, ਸਰਕਲ ਕਰ ਦਿੰਦੀ ਹਾਂ ਮੈਂ, ਮੋਸਟ ਪੀਪਲ ਫੈਮਿਲੀ ਲਾਈਫ ਮੈਰਿਜ ਸੁਸਾਇਟੀ ਵਿਦਆਊਟ ਦ, ਠੀਕ ਹੈ। ਨੰਬਰ 19 ਹੁਣ ਆਪਾਂ ਸੈਕਿੰਡ ਪਾਰਟ ਕਰ ਲੈਂਦੇ ਹਾਂ। ਕੰਪਲੀਟ ਦਾ ਸੈਂਟੈਂਸ ਯੂਜਿੰਗ ਦ, ਯੂਜਿੰਗ ਦਾ ਫੋਲਿੰਗ, ਕਹਿੰਦਾ ਕੰਪਲੀਟ ਦਾ ਸੈਂਟੈਂਸ ਕਰ ਲੈਣੇ ਯੂਜਿੰਗ ਦਾ ਫੋਲਿੰਗ, ਇਹਨਾਂ ਨੂੰ ਆਪਣੇ ਜਿਹੜੇ ਆਪਾਂ ਨੂੰ ਦਿੱਤੇ ਹੋਏ ਬੋਕਸ ਦੇ ਵਿੱਚ ਇਹਨਾਂ ਨੂੰ ਫਿੱਲ ਕਰਨਾ। ਯੂਜ਼ ਦ ਵੇਅਰ ਨੈਸੈਸਰੀ, ਕਹਿੰਦਾ ਉੱਥੇ ਯੂਜ਼ ਕਰੋ ਦ ਜਿੱਥੇ ਜ਼ਰੂਰੀ ਆ। ਤਾਂ ਆਪਾਂ ਨੇ ਦੇਖਿਆ ਸੀ ਕਿ ਆਪਾਂ ਨੇ ਯੂਨਿਟ ਦੇ ਵਿੱਚ ਜਦੋਂ ਆਪਾਂ ਸਟਾਰਟ ਕੀਤੀ ਸੀ ਐਗਜ਼ਾਮਪਲਸ, ਉਹਨਾਂ ਦੇ ਅਕੋਰਡਿੰਗ ਆਪਾਂ ਨੇ ਇਹਦੇ ਵਿੱਚ ਫਿੱਲ ਕਰਨਾ। ਹੁਣ ਕੋਈ ਸਪੋਰਟ ਦੱਸ ਰਿਹਾ, ਕੋਈ ਮਾਈ ਫੇਵਰੇਟ ਸਪੋਰਟ ਇਜ਼, ਕੋਈ ਵੀ ਫੇਵਰੇਟ ਗੇਮ ਆ ਉਹਦੀ, ਤਾਂ ਉਹਦੇ ਨਾਲ ਦ ਨਹੀਂ ਲਗਾਉਣਾ, ਜਾਂ ਕੋਈ ਸਬਜੈਕਟ ਉਹਦੇ ਨਾਲ ਵੀ ਦ ਨਹੀਂ ਲਗਾਉਣਾ। ਹਾਂ, ਜਦੋਂ ਕੋਈ ਸਪੈਸ਼ਲ ਆ ਫਿਰ ਆਪਣੇ ਦ ਲਗਾਵਾਂਗੇ। ਹੁਣ ਮਾਈ ਫੇਵਰੇਟ ਸਪੋਰਟ ਇਜ਼ ਸਪੋਰਟਸ ਇਜ਼ ਬਾਸਕਿਟਬਾਲ, ਤਾਂ ਵਿਦਆਊਟ ਦ ਡੈਸ਼ ਵਰ ਗਿਵਨ ਵਾਜ਼ ਨੋਟ ਕਰੈਕਟ, ਕਹਿੰਦਾ ਜਿਹੜੀ ਤੁਸੀਂ ਇਨਫੋਰਮੇਸ਼ਨ ਵੋਈ ਵਰ ਗਿਵਨ ਵਾਜ਼ ਨੋਟ ਕਰੈਕਟ, ਕਹਿੰਦਾ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਉਹ ਕਰੈਕਟ ਨਹੀਂ ਸੀ, ਤਾਂ ਸਪੈਸ਼ਲ ਕੋਈ ਇਨਫੋਰਮੇਸ਼ਨ ਹੋਊਗੀ ਵੀ ਜਿਹੜੀ ਕਰੈਕਟ ਨਹੀਂ ਸੀ। ਸਮ ਪੀਪਲ ਆਰ ਅਫਰੇਡ ਆਫ, ਸਮ ਪੀਪਲ ਆ ਜਿਹੜੇ ਕਿ ਕਿਸ ਤੋਂ ਅਫਰੇਡ ਹੁੰਦੇ ਨੇ, ਤਾਂ ਇਹਦੇ ਵਿੱਚੋਂ ਜਿਹੜੇ ਕਿ ਆਪਣਾ ਆਪਸ਼ਨਸ ਦੇ ਵਿੱਚੋਂ ਆਜੂਗਾ ਸਪਾਈਡਰਸ, ਤਾਂ ਜਿਵੇਂ ਉਹ ਸੀ ਕਿ ਆਈ ਐਮ ਅਫਰੇਡ ਆਫ ਡੋਗਸ ਸੀ, ਹੈ ਨਾ, ਤਾਂ ਉਹ ਵੀ ਵਿਦਆਊਟ ਦ ਸੀ, ਤਾਂ ਇੱਥੇ ਵੀ ਵਿਦਆਊਟ ਦ ਸਪਾਈਡਰਸ ਓਨਲੀ। ਵੈਸੇ ਇਗਜ਼ਾਮਪਲਸ ਤੋਂ ਹੀ ਸਾਰੀ ਚੀਜ਼ ਹੈ ਜੀ, ਠੀਕ ਹੈ। ਅ ਵੈਜੀਟੇਰੀਅਨ ਇਜ਼ ਸਮਬਡੀ ਹੂ ਡਜ਼ਨਟ ਈਟ, ਕਹਿੰਦਾ ਵੈਜੀਟੇਰੀਅਨ ਉਹ ਹੁੰਦਾ ਜਿਹੜਾ ਕਿ ਈਟ ਨਹੀਂ ਕਰਦਾ ਮੀਟ, ਠੀਕ ਹੈ, ਤਾਂ ਇਹ ਵੀ ਮੀਟ ਵੀ ਆਪਣਾ ਵਿਦਆਊਟ ਦ ਆਊਗਾ, ਕਿਉਂਕਿ ਇਹ ਵੀ ਵੈਸੇ ਦੱਸ ਗੱਲ ਕਰ ਰਿਹਾ ਹੋਊ। ਦ ਟੈਸਟ 5th ਨੰਬਰ 'ਤੇ, ਟੈਸਟ ਵਾਜ਼ ਨੋਟ ਵੈਰੀ ਡਿਫੀਕਲਟ, ਕਹਿੰਦਾ ਟੈਸਟ ਜ਼ਿਆਦਾ ਡਿਫੀਕਲਟ ਨਹੀਂ ਸੀ। ਆਈ ਆਨਸਰਸ ਡੈਸ਼ ਵਿਦਆਊਟ ਡਿਫੀਕਲਟੀ, ਕਹਿੰਦਾ ਮੈਂ ਆਨਸਰ ਕੀਤੇ ਬਿਨਾਂ ਕਿਸੇ ਡਿਫੀਕਲਟੀ ਦੇ। ਹੁਣ ਆਪਾਂ ਲਿਖਾਂਗੇ ਉਹ ਕੁਸ਼ਚਨਸ ਉਹ ਸਪੈਸ਼ਲ ਹੋ ਗਏ, ਕਿਉਂਕਿ ਉਹਨੂੰ ਕੋਈ ਕੁਸ਼ਚਨ ਪੇਪਰ ਜਿਹੜਾ ਕਿ ਡਿਫੀਕਲਟ ਨਹੀਂ ਸੀ, ਉਹਨੇ ਕੁਸ਼ਚਨ ਬਿਨਾਂ ਕਿਸੇ ਡਿਫੀਕਲਟੀ ਦੇ ਆਨਸਰ ਦਿੱਤੇ ਨੇ, ਤਾਂ ਉਹ ਕੁਸ਼ਚਨ ਜਿਹੜੇ ਕੀ ਹੋ ਗਏ ਸਪੈਸ਼ਲ ਹੋ ਗਏ, ਤਾਂ ਆਪਾਂ ਲਗਾਵਾਂਗੇ ਦ ਕੁਸ਼ਚਨਸ। ਆਈ ਆਨਸਰਸ ਦ ਕੁਸ਼ਚਨਸ ਵਿਦਆਊਟ ਡਿਫੀਕਲਟੀ। ਅੱਗੇ ਹੈ ਨੰਬਰ 6, ਡੂ ਯੂ ਨੋ, ਕਹਿੰਦਾ ਕਿ ਤੁਸੀਂ ਜਾਣਦੇ ਹੋ ਹੂ ਲਿਵ ਨੈਕਸਟ ਡੋਰ, ਨੈਕਸਟ ਡੋਰ 'ਤੇ ਕੌਣ ਰਹਿੰਦਾ, ਤਾਂ ਉਹ ਵੀ ਸਪੈਸ਼ਲ ਲੋਕ ਹੋਣਗੇ ਜਿਹਨਾਂ ਬਾਰੇ ਉਹ ਪੁੱਛ ਰਿਹਾ, ਹੈ ਨਾ, ਵੀ ਕਿਹੜੇ ਲੋਕ ਰਹਿੰਦੇ ਨੇ, ਤਾਂ ਦ ਪੀਪਲ ਜਿਹੜੇ ਨੈਕਸਟ ਡੋਰ 'ਤੇ ਨੇ ਉਹ ਸਪੈਸ਼ਲ ਹੋਣਗੇ, ਤਾਂ ਹੀ ਪੁੱਛ ਰਿਹਾ ਉਹ ਦ ਪੀਪਲ, ਮਤਲਬ ਕਿ ਸਪੈਸੀਫਿਕ ਕੋਈ ਮੀਨਿੰਗ ਨਿਕਲਦਾ ਗੱਲ 'ਚੋਂ ਦ ਪੀਪਲ। ਅੱਗੇ ਹੈ ਨੰਬਰ 7, ਡੈਸ਼ ਇਜ਼ ਦਾ ਸਟੱਡੀ ਆਫ ਪਾਸਟ, ਕਹਿੰਦਾ ਹਿਸਟਰੀ ਪਾਸਟ ਸਟੱਡੀ ਆ ਪਾਸਟ ਦੀ, ਤਾਂ ਜਦੋਂ ਸਬਜੈਕਟ ਬਾਰੇ ਵੈਸੇ ਗੱਲ ਕਰੂਗਾ ਤਾਂ ਦ ਨਹੀਂ ਲਗਾਉਣਾ। ਹਾਂ, ਅਗਰ ਸਬਜੈਕਟ ਦੇ ਕਿਸੇ ਪਾਰਟ ਦੀ ਗੱਲ ਕਰ ਰਿਹਾ, ਜਿਵੇਂ ਮਾਡਰਨ ਹਿਸਟਰੀ, ਮਿਡੀਵਲ ਹਿਸਟਰੀ, ਕਿਸੇ ਫਿਜਿਕਸ ਦੇ ਕਿਸੇ ਚੈਪਟਰ ਦੀ ਗੱਲ ਕਰ ਰਿਹਾ, ਉੱਥੇ ਦ ਲੱਗੂਗਾ, ਠੀਕ ਹੈ। ਹੁਣ ਇੱਥੇ ਓਨਲੀ ਹਿਸਟਰੀ ਆ ਜੂਗਾ। ਨੰਬਰ 8, ਇਟ ਇਜ਼ ਬੈਟਰ ਟੂ ਟੈਲ ਦ ਟਰੁੱਥ, ਕਹਿੰਦਾ ਇਹ ਵਧੀਆ ਰਹੂਗਾ ਜੇ ਤੂੰ ਟਰੁੱਥ ਬੋਲੇਗਾ, ਸੱਚ ਬੋਲੇਗਾ। ਟੈਲਿੰਗ ਲਾਈਜ਼ ਯੂਜ਼ਲੀ ਕੋਜ਼ਸ ਪ੍ਰੋਬਲਮਸ, ਝੂਠ ਬੋਲਣਾ ਕਹਿੰਦਾ ਅਕਸਰ ਆ ਜਿਹੜੇ ਕਿ ਪ੍ਰੋਬਲਮਸ ਕ੍ਰੀਏਟ ਕਰਦਾ, ਕਾਰਨ ਬਣਦਾ ਪ੍ਰੋਬਲਮਸ ਦਾ। ਤਾਂ ਇੱਥੇ ਵੈਸੇ ਵੀ ਉਹਨੇ ਆਮ ਗੱਲ ਕਰ ਰਿਹਾ, ਜਦੋਂ ਆਮ ਗੱਲ ਕਰ ਰਿਹਾ ਫਿਰ ਤਾਂ ਕੁਛ ਨਹੀਂ ਲਗਾਉਣਾ ਦ, ਠੀਕ ਹੈ, ਓਨਲੀ ਜਿਹੜਾ ਚੀਜ਼ ਹੈ ਆਪਣੀ ਉਹੀ ਲਗਾ ਦੇਣੀ ਵਿਦਆਊਟ ਦ ਲਾਈਜ਼, ਠੀਕ ਹੈ। ਨੰਬਰ 9, ਵੋਈ ਕੁਡੰਟ ਫਾਈਂਡ ਐਨੀ ਵੇਅਰ ਟੂ ਸਟੇ ਇਨ ਦਾ ਟਾਊਨ, ਕਹਿੰਦਾ ਅਸੀਂ ਐਨੀ ਵੇਅਰ, ਕਹਿੰਦਾ ਕੋਈ ਚੀਜ਼ ਨਹੀਂ, ਕੋਈ ਏਰੀਆ ਪਲੇਸ ਨਹੀਂ ਲੱਭ ਪਾਏ ਟਾਊਨ ਦੇ ਵਿੱਚ ਸਟੇ ਕਰਨ ਦੇ ਲਈ। ਡੈਸ਼ ਵਰ ਫੁੱਲ, ਕਹਿੰਦਾ ਸਾਰੇ ਫੁੱਲ ਸੀ, ਕੀ ਸੀ, ਆਪਾਂ ਲਿਖਾਂਗੇ ਹੋਟਲਸ, ਤਾਂ ਇਹਦੇ ਵਿੱਚ ਦ ਹੋਟਲਸ ਆਊਗਾ, ਦ ਹੋਟਲਸ,
ਕਿਉਂਕਿ ਇੱਥੇ ਸਪੈਸ਼ਲ ਹੋ ਗਏ ਉਹ ਗੱਲ ਦੱਸ ਰਿਹਾ ਵੀ ਜਿਹੜੇ ਸਾਰੇ ਹੋਟਲਸ ਫੁੱਲ ਸੀ ਅਸੀਂ ਕਿਤੇ ਵੀ ਸਟੇ ਨਹੀਂ ਕਰ ਪਾਏ ਤਾਂ ਉਹ ਹੋਟਲਸ ਜਿਹੜੇ ਕਿ ਸਪੈਸ਼ਲ ਹੋ ਗਏ ਜਿਹੜੇ ਫੁੱਲ ਸੀ ਦ ਨੰਬਰ 10 ਡੈਸ਼ ਇਨ ਦਾ ਪੂਲ ਡੋਂਟ ਲੁੱਕ ਵੈਰੀ ਕਲੀਨ ਕਹਿੰਦਾ ਪੂਲ ਦੇ ਵਿੱਚ ਸਹੀ ਸਾਫ਼ ਨਹੀਂ ਦਿਖਦਾ ਸੋ ਵੀ ਡਿਡਨਟ ਗੋ ਫੋਰ ਸਵਿਮ ਕਹਿੰਦਾ ਜਿਸ ਕਰਕੇ ਅਸੀਂ ਸਵਿਮ ਕਰਨ ਨਹੀਂ ਗਏ ਤਾਂ ਕੀ ਨਹੀਂ ਸਾਫ਼ ਦਿਖੂਗਾ ਵਾਟਰ ਤਾਂ ਉਹ ਵਾਟਰ ਵੀ ਸਪੈਸ਼ਲ ਹੋ ਗਿਆ ਕਿਉਂਕਿ ਉਹ ਵਾਟਰ ਦੇ ਵਿੱਚ ਕਲੀਅਰ ਨਹੀਂ ਦਿਖ ਰਿਹਾ ਤਾਂ ਉਹ ਸਪੈਸ਼ਲ ਹੋ ਗਿਆ ਤਾਂ ਸਪੈਸ਼ਲ ਗੱਲ ਹੋ ਗਈ ਸਪੈਸੀਫਿਕ ਮੀਨਿੰਗ ਹੋ ਗਿਆ ਤਾਂ ਆਪਾਂ ਲਿਖਾਂਗੇ ਦ ਵਾਟਰ ਨੰਬਰ 11 ਡੋਂਟ ਸਿਟ ਇਟ ਸਿਟ ਆਨ ਕਹਿੰਦਾ ਇੱਥੇ ਨਾ ਬੈਠੋ ਇਟ ਇਜ਼ ਵੈਟ ਆਫਟਰ ਦਾ ਰੇਨ ਕਹਿੰਦਾ ਇਹ ਰੇਨ ਤੋਂ ਬਾਅਦ ਜਿਹੜੇ ਕਿ ਗਿੱਲਾ ਹੋ ਗਿਆ ਠੀਕ ਆ ਤਾਂ ਉਹ ਗਰਾਸ ਤਾਂ ਉਹ ਵੀ ਗਰਾਸ ਸਪੈਸ਼ਲ ਹੋ ਗਈ ਕਿਉਂਕਿ ਉਹ ਗਰਾਸ ਆ ਜਿਹੜੀ ਕਿ ਮੀਂਹ ਤੋਂ ਬਾਅਦ ਇਟ ਇਜ਼ ਵੈਟ ਆਫਟਰ ਦਾ ਰੇਨ ਵੀ ਰੇਨ ਤੋਂ ਬਾਅਦ ਜਿਹੜੀ ਕਿ ਵੈਟ ਹੋ ਗਈ ਗਿੱਲੀ ਹੋ ਗਈ ਤਾਂ ਉਹ ਸਪੈਸ਼ਲ ਹੋ ਗਈ ਦ ਗਰਾਸ ਠੀਕ ਹੈ 11 'ਚ ਨੰਬਰ 12 ਯੂ ਨੀਡ ਡੈਸ਼ ਟੂ ਟੀਚ ਯੰਗ ਚਿਲਡਰਨ ਕਹਿੰਦਾ ਤੁਹਾਨੂੰ ਜ਼ਰੂਰਤ ਆ ਯੰਗ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕਾਹਦੀ ਜ਼ਰੂਰਤ ਆ ਪੇਸ਼ੈਂਸ ਤਾਂ ਵਿਦਾਊਟ ਦ ਪੇਸ਼ੈਂਸ ਸੋ ਇਹ ਸੀ 75 ਯੂਨਿਟ ਥੈਂਕਸ